ਹੋਲੀ ਜਿੱਥੇ ਰੰਗਾਂ ਦਾ ਤਿਉਹਾਰ ਹੈ ਜੀ, ਉੱਥੇ ਇਸੇ ਦਿਨ ਰੰਗ ਬਦਲਾਏ ਵੀ ਬੜੇ ਜਾਂਦੇ ਨੇ। ਇਹਦੇ ਇਸ ਦਿਨ ਦੇ ਸਾਈਡ ਇਫੈਕਟ ਬੜੇ ਪਾਏ ਗਏ ਨੇ, ਖਾਸ ਕਰਕੇ ਆਪਣੇ ਵਰਗੇ ਛੜੇ ਛਾਂਟ ਲੋਕਾਂ ਲਈ, ਕਿਉਂਕਿ ਕੱਪੜੇ ਅਲੱਗ ਤੋਂ ਧੋਵੋ ਜੇ ਫਿਰ 5-6 ਦਿਨ ਮੂੰਹ ਤੋਂ ਨਹੀਂ ਲਹਿੰਦਾ ਰੰਗ। ਮੈਂ ਹਰੇਕ ਹੋਲੀ ਨੂੰ 5-7 ਨਿਆਣੇ ਫੈਂਟਦਾ, ਪੱਕੇ ਹੀ ਆਇਆ ਮੇਰਾ। ਮੈਂ ਰੰਗ ਰੁੰਗ ਨਹੀਂ ਲਵਾਇਆ ਪਿਛਲੇ 5-10 ਸਾਲਾਂ ਤੋਂ, ਆਪੋ ਆਪਣਾ ਨੇਚਰ ਹੁੰਦਾ। ਹੁਣ ਐਤਕੀ ਜਦੋਂ ਮੈਂ ਗੱਡੀ ਲੈ ਕੇ ਘਰੋਂ ਬਾਹਰ ਨਿਕਲਿਆ, 5-6 ਕੁੜੀਆਂ ਨੇ ਰੋਕ ਲਿਆ, ਕਹਿੰਦੀ ਰੰਗ ਲਾਉਣਾ ਹੈ ਵੀ ਆਪਣੇ ਹਾਣ ਦੀਆਂ। ਮੈਂ ਕਿਹਾ ਤੁਸੀਂ ਤਾਂ ਰਾਜੇ ਚਾਹੇ ਪੇਂਟ ਕਰ ਜਾਓ, ਪੱਕਾ ਤੁਹਾਡਾ ਨਹੀਂ ਕੋਈ ਟਿੱਕਾ। ਭਰਾਵਾ ਉਹਨਾਂ ਨੇ ਰੰਗ ਮਲਦੀ ਮਲਦੀ ਇੱਕ ਕੁੜੀ ਸੀਗੀ ਅੰਜਲੀ, ਉਹ ਮੇਰੇ ਨਾਲ ਵਧੀਆ ਖੁੱਲ ਗਈ। ਹੁਣ ਤੁਹਾਨੂੰ ਪਤਾ ਵੀ ਆਪਣੇ ਨਾਲ ਦਾ ਕੋਈ ਮੁੰਡਾ ਖੁੱਲ ਜੇ ਹੱਥ ਨੇ ਆਦੀਆ ਸਾਂਝਾ ਉਹਦੇ ਨਾਲ ਲੈ ਆਈਦਾ। ਮੈਨੂੰ ਕਹਿੰਦੀ ਹੋਲੀ ਖੇਡਣ ਚੱਲੋ ਸਾਡੇ ਨਾਲ। ਹੁਣ ਆਪਾਂ ਵੀ ਚੰਗੇ ਘਰਾਂ ਦੇ ਬੱਚੇ ਹਾਂ, ਆਪਾਂ ਵੀ ਸੰਸਕਾਰ ਇਹੋ ਜਿਹੇ ਮਿਲੇ ਨੇ, ਮੈਥੋਂ ਯਾਰ ਉਹਨੂੰ ਹੱਥ ਨੇ ਜੇ ਪ੍ਰਪੋਜ਼ ਹੋ ਗਿਆ। ਉਹਨੇ ਵੀ ਤਗੜੀ ਨੇ 35 ਸੱਟੇ ਸੈਪਟ ਕਰ ਲਿਆ, ਕਹਿੰਦੀ ਸੈਪਟਿਡ ਜੈਂਟਲਮੈਨ। ਮੇਰਾ ਤਾਂ ਚਾਣਾ ਚੱਕਿਆ ਜਾਵੇ। ਮੈਂ ਕਿਹਾ ਵੀ ਅਗਲੇ ਸਾਲ ਮੈਂ ਤਾਂ ਕੁਆਂਟਲ ਕੁਆਂਟਲ ਰੰਗ ਲਿਆ ਕਰੂੰ, ਹਰੇਕ ਤਰ੍ਹਾਂ ਮੇਰੇ ਤਾਂ ਕਰਮ ਵਾਲਾ ਦਿਨ ਚੜਿਆ ਹੈ। ਮੈਨੂੰ ਹਾਂ ਹੋ ਗਈ, ਕਿੱਥੋਂ ਲੱਭਜੂ ਤੋਂ ਲੱਭਜੂ ਤੱਕ ਦਾ ਸਫ਼ਰ ਤੈਅ ਕਰਨਾ ਸੌਖਾ ਥੋੜ੍ਹੀ ਹੈ। ਰਾਤ ਨੂੰ ਹੀ ਭਰਾਵਾ ਫੋਨ 'ਤੇ ਲੱਭਜੂ ਲੁਭਜੂ ਹੋ ਗਈ, ਅੱਜ ਸਾਡੀ ਡੇਟ ਸੀ। ਅੱਜ ਹੁਣ ਉਹਨੇ ਮੈਨੂੰ ਡੇਟ 'ਤੇ ਬੁਲਾ ਲਿਆ, ਮੈਂ ਪੂਰੇ ਤੁਹਾਨੂੰ ਪਤਾ ਸੈੱਟ ਪੈੱਟ ਤਿਆਰ ਵਿਆਰ ਹੋ ਕੇ ਆਪਾਂ ਸੱਜ ਧੱਜ ਕੇ ਡੇਟ 'ਤੇ ਪਹੁੰਚ ਗਏ। ਮੇਰੇ ਕਹਿੰਦੇ ਨੂੰ ਰੈਸਟੋਰੈਂਟ 'ਤੇ ਬੈਠੀ, ਜਦੋਂ ਮੈਂ ਕੁਰਸੀ 'ਤੇ ਜਾ ਕੇ ਮੂਹਰੇ ਬੈਠਿਆ, ਮੈਨੂੰ ਕਹਿੰਦੀ ਹਾਏ ਤੁਸੀਂ ਇਹੋ ਜਿਹੇ ਲੱਗਦੇ ਹੋ। ਕਹਿੰਦੀ ਰੰਗ ਨਾ ਤਾਂ ਸੋਹਣੇ ਲੱਗਦੇ ਸੀ ਸਾਲੇ, ਹੁਣ ਰੰਗ ਨਾਲ ਨੈਣ ਨਕਸ਼ ਢਕੇ ਜਾਂਦੇ ਨੇ ਯਾਰ, ਐਂ ਜਦੋਂ ਸਾਫ ਦੇਖਿਆ। ਮੈਨੂੰ ਕਹਿੰਦੀ ਸੋਰੀ ਸਵੀਟ ਹਾਰਟ, ਮੈਨੂੰ ਤਾਂ ਮਿਸਟੇਕ ਲੱਗ ਗਈ। ਮੈਂ ਕਿਹਾ ਮਿਸਟੇਕ ਨਾ ਕਹਿ, ਮੇਖ ਮੇਖ ਲੱਗ ਗਈ ਮੇਰੇ ਭਰਾਵਾ। ਇੱਕ ਵਾਰੀ ਤਾਂ ਆਸ਼ਕਾਂ ਵਾਂਗੂ ਦਿਲ ਜਿਹਾ ਟੁੱਟ ਗਿਆ, ਫਿਰ ਮੈਂ ਥੋੜ੍ਹਾ ਕੈੜਾ ਹੋਇਆ। ਮੈਂ ਕਿਹਾ ਮਨਾ ਇਦੂ ਬਾਅਦ ਮੌਕਾ ਨਹੀਂ ਮਿਲਣਾ ਇਹਨੂੰ, ਹੁਣੀ ਡਰਾ ਧਮਕਾ ਕੇ ਬਿਠਾ ਕਿਸੇ ਲੋਟ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਮਿੰਟ ਭਾਈ ਖਬਰਦਾਰ, ਮੈਂ 10 ਸਾਲਾਂ ਤੋਂ ਕਿਸੇ ਤੋਂ ਰੰਗ ਨਹੀਂ ਲਵਾਇਆ, ਤੂੰ ਮੇਰਾ ਰੰਗ ਲਾਇਆ ਗਾ ਇਹਦਾ ਹਰਜਾਨਾ ਤੈਨੂੰ ਭਰਨਾ ਪਊਗਾ। ਮੈਂ ਕਿਹਾ ਐਂ ਨਹੀਂ ਮੈਂ ਰਿਲੇਸ਼ਨ ਟੁੱਟਣ ਦੇਣਾ। ਮੈਨੂੰ ਉੱਠ ਕੇ ਕਹਿੰਦੀ ਕੋਈ ਨਹੀਂ ਫੇਸ ਵਾਸ਼ ਦੇ ਪੈਸੇ ਲੈ ਲਿਓ। ਯਾਰ ਇੰਨੇ ਸਸਤੇ ਅਸੀਂ ਆ ਹਿਮਾਲਿਆ ਵਾਲੇ ਫੇਸਬੁੱਕ ਤੇ ਸ਼ੈਰੀ ਕਲੀਨਿਕ ਤੋਂ ਟ੍ਰੀਟਮੈਂਟ ਚੱਲਦਾ ਮੇਰੀ ਸਕਿਨ ਦਾ। ਭਰਾਵਾ ਉਹ ਤਾਂ ਉੱਠ ਕੇ ਭੱਜ ਲਈ। ਮੈਂ ਕਿਹਾ ਮਨਾ ਇੱਕ ਵਾਰੀ ਧਮਕਾ ਕੇ ਦੇਖ ਲਾ। ਮੈਂ ਖੜਾ ਹੋ ਕੇ ਇੱਥੇ ਪਾਣੀ ਜਿਹਾ ਲਿਆ ਕੇ ਸੁਨੀਲ ਸ਼ੈਟੀ ਵਾਂਗੂ ਲਾਲ ਜੀ ਬਣਾ ਕੇ, ਮੈਂ ਅੰਜਲੇ ਐਂ ਜੇ ਕਿਹਾ ਭਰਾਵਾ ਖੜ ਗਈ। ਮੈਂ ਕਿਹਾ ਭਾਈ ਤੈਂ ਮੇਰੇ ਕੱਲ੍ਹ ਅੱਖ 'ਚ ਮਾਰੀ ਉਂਗਲੀ, ਡਾਕਟਰ 17,000 ਰੁਪਇਆ ਮੰਗੀ ਜਾਂਦਾ, ਮੈਂ ਤਾਂ ਤੇਰੇ ਭਾਪੇ ਨੂੰ ਦੱਸੂ। ਮੈਂ ਕਿਹਾ ਮਨਾ ਜਾਂਦੇ ਚੋਰ ਦੀ ਤੜਾਗੀ ਸੀ, ਜੇ ਮੁੜਿਆ ਹੀ ਤਾਂ ਰਿਲੇਸ਼ਨ ਬਚ ਜੂ, ਨਹੀਂ ਅੱਖਾਂ ਦਾ ਫ੍ਰੀ ਚੈੱਕਅਪ ਤਾਂ ਕਰਾਈਏ। ਭਰਾਵਾ ਉਹ ਨਹੀਂ ਮੁੜੀ। ਉੱਤੋਂ ਦੀ ਤੁਹਾਨੂੰ ਪਤਾ ਆਪਣੇ ਯਾਰ ਦੋਸਤ ਇਹੋ ਜਿਹੇ ਹੁੰਦੇ ਨੇ, ਜੇ ਤਾਂ ਕਿਸੇ ਦੇ ਘਰੇ ਖੁਸ਼ੀ ਹੋਵੇ, ਡੀਜੇ ਡੂਜੇ ਲੱਗਿਆ ਹੋਵੇ, ਉੱਥੇ ਸ਼ਰਿਆਂ ਬੁੱਕ ਲੈਂਦੇ ਨੇ। ਜਦੋਂ ਕਿਸੇ ਦੀ ਆਸ਼ਕੀ ਚਾਹੇ ਗੱਲਬਾਤ ਟੁੱਟਦੀ ਆ ਜਾਂ ਵੀਜ਼ਾ ਵੂਜ਼ਾ ਰਿਜੈਕਟ ਹੁੰਦਾ, ਉਦੋਂ ਵੀ ਇਹਨਾਂ ਨੂੰ ਅੱਧਾ ਕੁ ਤਾਂ ਅੰਦਰੋਂ ਮੇਰੇ ਵਰਗੇ ਨੂੰ ਚਾਅ ਚੜਿਆ ਹੀ ਹੁੰਦਾ ਵੀ ਚੱਲ ਫ੍ਰੀ ਦੀ ਦਾਰੂ ਤਾਂ ਆਊ। ਸਾਰਾ ਪਊਆ ਪਲੈਨਸ ਹੁੰਦੇ ਨੇ। ਮੈਂ 2 ਬੋਤਲਾਂ ਲੈ ਕੇ ਘਰੇ ਆ ਗਿਆ। ਮੈਂ ਚੱਲ ਯਾਰ ਪੀ ਕੇ ਦੁੱਖ ਸੁੱਖ ਤਾਂ ਕਰੀਏ। ਮੈਂ ਕਿਹਾ ਚੱਲ ਹੱਲਾ ਸ਼ੇਰੀ ਦੇਣਗੇ ਪੀ ਕੇ ਪਤੰਦਰ ਪਊਆ ਪੂਆ। ਮੈਨੂੰ ਕਹਿੰਦਾ ਤੂੰ ਤਾਂ ਰਿਕਾਰਡ ਬਣਾਤਾ। ਮੈਂ ਕਿਹਾ ਕਾਹਦਾ ਰਿਕਾਰਡ? ਕਹਿੰਦਾ ਇੰਦਰਬਾਣੀ ਤੋਂ ਬਾਅਦ ਗੁਰਦੀਪ ਮਨਾਲੀ ਆ ਜਿਹਦਾ ਇਸ਼ਕ ਸਭ ਤੋਂ ਤੇਜ਼ੀ ਨਾਲ ਖਤਮ ਹੋਇਆ। ਮੇਰਾ ਸਾਲਾ ਦਿਲ ਨਹੀਂ ਖੜਦਾ, ਮੈਨੂੰ ਕਰੀ ਜਾਂਦੇ ਨੇ ਵਿਕੀਪੀਡੀਆ 'ਤੇ ਅਪਡੇਟ ਕਰਾ ਦਿੰਦੇ। ਸੱਚੀ ਯਾਰ ਸਾਲਾ 16 ਘੰਟੇ ਦਾ ਇਸ਼ਕ ਰਿਹਾ ਯਾਰ। ਪਰਸੋਂ ਹਲੇ ਹੋਲੀ 'ਤੇ ਸ਼ਾਮ ਨੂੰ ਇਕੱਠੇ ਸੀਗੇ, ਕੱਲ੍ਹ ਟੁੱਟ ਵੀ ਗਈ ਯਾਰ। ਰੰਗ ਨਾਲ ਤਾਂ ਪਤਾ ਨਹੀਂ ਯਾਰ ਕੰਟੋਰਿੰਗ ਕਟੂਰਿੰਗ ਹੋ ਗਈ ਸੀਗੀ, ਵਧੀਆ ਲੱਗਦਾ ਸੀ ਮੂੰਹ ਜਿਹਾ। ਨੇੜਿਓਂ ਆ ਕੇ ਤਾਂ ਉਹਨੇ ਹੋਰ ਹੀ ਰਿਐਕਸ਼ਨ ਜਿਹਾ ਦਿੱਤਾ, ਜਿਵੇਂ ਭੁੱਖਾ ਭਾਲੂ ਟੱਕਰ ਗਿਆ ਹੁੰਦਾ ਸੀ। ਸੋ ਐਂਡ 'ਤੇ ਜੀ ਮੇਰੀ ਇਹ ਸਰਕਾਰ ਨੂੰ ਵੀ ਬੇਨਤੀ ਹੈ, ਕੋਈ ਜੀ ਛੜਿਆਂ ਲਈ ਕਾਨੂੰਨ ਪਾਸ ਕਰੋ ਸਰ ਜੀ। ਸਾਡੀ ਜ਼ਿੰਦਗੀ ਦਾ ਸਵਾਲ ਹੈ, ਕੋਈ ਡਿਪਾਰਟਮੈਂਟ ਥੋੜ੍ਹੀ ਆ ਵੀ ਇੱਕ ਵਾਰੀ ਫੈਸਲਾ ਕਰਕੇ ਫੈਸਲਾ ਵਾਪਸ ਲੈ ਲਿਆ। ਇਹ ਜ਼ਿਆਦਾ ਭਾਈ ਪਹਿਲਾਂ ਹੀ ਸੋਚ ਵਿਚਾਰ ਕੇ ਕਰਨ। ਸੋ ਮੈਂ ਅੰਜਲੀ ਨੂੰ ਵੀ ਕਹਿ ਦੇਣਾ ਚਾਹੁੰਦਾ, ਇੱਕ ਵਾਰੀ ਭਾਈ ਫੇਰ ਸੋਚ ਲੈ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ
ਅਸੀਂ 8-900 ਐਕਟਿਵਾ ਦੇ ਉੱਪਰ ਪ੍ਰਦਰਸ਼ਨ ਕਰਾਂਗੇ ਜੀ ਅੰਜਲੀ ਵਾਲੇ ਰਿਲੇਸ਼ਨ। ਇਹ ਭਾਈ ਹੁਣ ਤੂੰ ਸੋਚ ਲੈ, ਜੇ ਤੂੰ ਵਾਪਸ ਹੁਣ ਵਿਹਲੜੋ ਇਕੱਠੇ ਹੋਵੋ ਯਾਰ ਪ੍ਰਧਾਨ ਦਾ, ਯਾਰ ਇਹ ਯਾਰ 16 ਘੰਟੇ ਦੇਣ ਲੱਗਣਾ ਯਾਰ ਪ੍ਰਧਾਨ ਦਾ। ਆਉਣ ਵਾਲੇ ਟਾਈਮ 'ਚ ਜੀ ਅਸੀਂ ਸਕੂਟੀ ਰੋਸ ਮਾਰਚ ਅੰਜਲੀ ਦੇ ਵਿਰੁੱਧ 8-900 ਐਕਟਿਵਾ ਦਾ ਕੱਢਾਂਗੇ, ਫਿਰ ਅੰਜਲੀ ਤੈਨੂੰ ਵੀ ਕੰਨ ਹੋ ਜਾਣਗੇ। ਐਂ ਥੋੜ੍ਹੀ ਹੁੰਦਾ ਯਾਰ, ਗੱਲ ਹੈ ਕੋਈ ਯਾਰ, ਸਾਡੀ ਜ਼ਿੰਦਗੀ ਨਹੀਂ ਯਾਰ।